जस्टिव देख रहे हो तुसी, मैं केपी सिंह, अज का मुद्दा तुहाडा स्वागत करदा। पंजाब दे विच दो चेहरे इस वक्त जिन्हां ते बहुत ज्यादा सियासत पक्की हुई है, कैप्टन अमरिंदर सिंह ते नवजोत सिंह सिद्धू। नवजोत सिंह सिद्धू साबका कैबिनेट मंत्री ने, मौजूदा विधायक ने कांग्रेस के, वह वार वार मुद्दे चकते हैं कैप्टन अमरिंदर सिंह के खिलाफ। मुद्दे इस तरीके चके जाते हैं कि उन्होंने लगे कि विकास का एजेंडा लैके आ रहा, पर सवाल यह है कि विकास कितना हो रहा है। इस पर भी सवाल नवजोत सिंह सिद्धू ने चक्या, तो नवजोत सिद्धू ने एक चिट्ठी भी लिख दी है कैप्टन अमरिंदर सिंह के खाते। इस चिट्ठी में जो कुछ लिखा गया वो डिटेल तुहाडे सामने आ भी जाऊगी टीवी स्क्रीन पर। पुलों की गल की गई है तो विकास कार्य कहते अमृतसर पूर्वी हल्के में रुके हुए हैं, पर इस विकास के पिछे एजेंडा की है, बहुत सारे सवाल यही है, पर सवाल यह है कि कैप्टन सिद्धू की जंग है तो पंजाब में हासिल होगा। अज का मुद्दा कि पॉइंटर है तुहाडे नाल सांझे करने असी तुहानूं दस दिए। कैप्टन अमरिंदर सिद्धू फटाफट तो नवजोत सिंह सिद्धू तो कैप्टन अमरिंदर सिंह का टकराव होर वध चुकिया, तो इस टकराव के विचाले नवजोत सिंह सिद्धू ने मुख्यमंत्री चिट्ठी लिख नाराजगी जताई है। अमृतसर पूर्वी विकास कार्य ना होने तो नाराज़ ने नवजोत सिंह सिद्धू, तो अस्तीफा देन मगरों वो कहिंदे आ कि मेरे हल्के दे काम रुके हुए है। तो इस दे नाल ही सिद्धू के इल्जामों तो बाद विरोधी है जिहड़े वो ज़्यादा सरगर्म हो गए, उन्होंने कैप्टन ते सिद्धू दोनों को घेर लिया। वो कहिंदे कैप्टन दे राज विकास रुकिया ते मंत्री रहिंदे सिद्धू भी फेल होया, सिद्धू भी अपना रिपोर्ट कार्ड पेश कर उन्होंने मंत्री अध्यक्ष कीता की है। तीजे मोर्चे की आस च बैठे आगूआं की फिर आस जागी है कि सिद्धू साहब स्वागत तुहाडा, आ जाओ फटाफट। तो सोशल मीडिया से सिद्धू नूं अगला मुख्यमंत्री बनाउण दे चर्चे आ पहलां वांग फिर तो जोर फट चुके हैं। इस ते असीं चर्चा करांगे ते तुहाडे फोन कॉल्स भी लवेंगे, इंतजार तुहाडियां फोन कॉल्स का भी है, तो संजीदगी नाल ते वधिया भाषा का इस्तेमाल करके तुसी अपनी सवाल भी कर सकते हो। साडा मेहमान भी होणगे, असीं कोशिश करांगे उन्होंने भी ना रखिए। कमलजीत सिंह सोशल एक्टिविस्ट भी ने, पोलीटिकल एक्टिविस्ट भी ने, वो साडे नाल मौजूद होणगे। कमलजीत सिंह बहुत स्वागत है सर तुहाडा। जी जी बहुत शुक्रिया जी, सत श्री अकाल मेरे वल्लों सारे श्रोतियां नूं भी, तुहानूं भी। सत श्री अकाल जी कमल जी। जी सवाल एको ही है जी, कैप्टन अमरिंदर सिद्धू फायदा की होगा, पंजाब नूं की फायदा होगा दोनों की जंग के विचाले? मेरा सवाल पंजाब का जी, मैं चेहरे का सवाल नहीं करता जी। मैनू भी यही लगता है कि सवाल पंजाब का, सवाल सियासत का ही करना चाहिए है, क्योंकि यह जो सियासत की डायकोटॉमी बनती जा रही है कि कुछ दो चेहरिया कंपीट किया जाए। ऐदा लगता है कि साड़ी पंजाबी मानसिक डायकोटॉमी क्रिएट की जा रही है कि कैप्टन वर्सिज सिद्धू ऐसा लगता है कि जिवें क्रिएट की जा रही है, क्योंकि जो लिखा है वह तो एक कंस्टिट्यूएंसी बारे लिखा उन्हें, कॉन्स्टिट्यूएंसी बारे उन्होंने लिखा तो वह भी उदो जो भी अस्तीफा दिता सीगा, तो उस तो बाद दे विकास कार्य नहीं हो रहे। पूछने वाली गल है कि उस तो पहला हो रहे थे जो तुसी मंत्री सीगे, दूजी गल है कि उस तो बिना भी तुसी सियासत दे विच अज तो नहीं, बड़े लंबे समय तो सरगर्म हो। तुहाडा रिपोर्ट कार्ड की सिर्फ तो सिर्फ जिहड़ा हैगा अमृतसर ईस्ट की कॉन्स्टिट्यूएंसी के मतलब जिहड़े विकास कार्य ने उही होएगा, या थोड़ी वखरी पोलिटिकल विजन है वो तो सामने रखनी चाहिए है कि पोलीटल विजन से कि मेरी कॉन्स्टिट्यूएंसी का विकास नहीं हो रहा। मैं रेलवे मिनिस्ट्री तो पास करवा लिया आया सीगा, एक साल होना सी, अदरवाइज मैं नाल दी नाल करा लिया सी बाई हैंड। ये सारा जिहड़ा हैगा एक कितने कितने परसनैलिटी कल्ट बिल्ड करन दी कोशिशां ने, भी एक ऑलरेडी एग्जिस्टिंग कल्ट जे कैप्टन दा है तां उहदे पैरेलल कोई होर कल्ट बिल्ड करके ही शायद पंजाब दे विच नवां कोई मतलब चेहरा है वो लोगों नूं लगण लग जाएगा कि सामने है। पर मैनूं लगदा कि लोगों के जिहड़े बुनियादी मुद्दे ने उहनां बारे कोई गल ना तो इस लैटर दे विच ना इस तों बिना इन्हां दोवां ही शख्सियतां ने नहीं कीती। सो इस करके लग रहा है कि जिहड़ी मेन गल है जिहड़ी ते लोकी उड़ीकना चाहुंदे ने मतलब सुनना चाहुंदे ने वो है उन्हां दी जिहड़ी रुजगार दी गल है, वो है कि देश दी पॉलिटिक्स किधर नूं जाऊगी, उहदे ते की पोजीशन आ लोकी। कमल जी दा आपां नाल नाल फोन कॉल्स भी लै लईए, दर्शक फोन कर रहे हैं जी। हां जी सत श्री अकाल जी, कौन बोल रहे हो, कित्थों बोल रहे जी? पटेल बोल रहा हूं, पटेल। हां जी हां जी पटेल साहब बोलो जी। मेरा एक गीत हेलो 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 हाँ जी सत श्री अकाल अपने केपी सिंह जी। हाँ जी सत श्री अकाल जी, सर कौन बोल रहे हो जी, कित्थों बोल रहे हो जी?
मैं रेशम सिंह बोलता न्यूयॉर्क तो। हाँ जी रेशम सिंह जी, तुसी अपना सवाल कर सकते हो नवजोत सिद्धू बारे। हाँ जी, तो गल है कि इस तरह के पंजाब दा पहली मतलब गल है इस तरह पंजाब दी सारी राजनीति इस वेले घूमण घेरी च घूम रही है जी। किसी भी बंदे जां किसी भी पार्टी को मतलब जां किसी मतलब एक शख्सियत दी उहदे विच किसी दी भी साफ शख्सियत नहीं हैगी कि साफ उसका मतलब की इस वेले लक्ष्य की है। ते खास गल रही तुसीं पुछिया सवाल सिद्धू साहब बारे, सिद्धू भावें कितने भी बड़े एक मतलब तकड़े मतलब दलीलकार हैगे, एक तकड़ी मतलब अपनी आवाज़ बुलंद करन वाले आ, पर उन्हां दा तजर्बा जिंदगी दे विच बहुत इन्ना वधिया नहीं हैगा, खास करके राजनीति दे विच। पहला भाजपा दे नाल सीगे, उत्थों इस करके छड के मतलब कांग्रेस च आए कि मेरे इलाके का विकास नहीं हो रहा जी, ते उन्हां ने उत्थों अस्तीफा दे दित्ता ते गल हुण फिर उत्थे आके खड़ गई आ। की मतलब सिर्फ उस इलाके का अस्तीफा या जो विकास है उही एक पंजाब का मुद्दा रह गया? मुद्दा तो इस तो बिना हर चीज के उत्ते पंजाब का जो एक सियासतदान है उत्ते होना चाहिए। बाकी मुद्दे बारे बोलते नहीं पे, क्योंकि जो तुम आपके आप मुख्यमंत्री वजो देखना चाहते हो, जो डिप्टी चीफ मिनिस्टर वाला पंगा पिया, जे तुसी हुण भी मुख्यमंत्री वजो अपने आप नूं देखना चाहुंदे हो तो फिर पंजाब दे बाकी मुद्दे दा जिक्र भी करो। हालांकि उन्हां ने बेअदबी दे मुद्दे ते होर मुद्दे पर पहलां गल कीती सी खुल के, पर अस्तीफे तो बाद तां ओह सिर्फ आपदे आप ते केंद्रित होकर रह गया। कमलजीत बिल्कुल बिल्कुल, मैनूं भी इदां ही लग रहा है। ये साडे जिहड़े श्रोता ने हुणे गल कीती है ओह भी बिल्कुल इसे दिशा दे विच है। इह आम लोक भी महसूस कर रहे ने, लोकी महसूस कर रहे ने कि जिहड़ा इक विजन हुंदी है इक कंप्लीट इक पॉलिटिशियन कोल, ओह विजन मिसिंग लग रही है। क्योंकि जदों तुसी एक किसी कॉन्स्टिट्यूएंसी दे विकास का सवाल लेके अस्तीफा दिंदे हो, फिर उस तो बाद भी सिर्फ उही सवाल उठाने हो, तो दावा जिहड़ा हैगा वह एक चेहरा मुख्यमंत्री का बनन का करते हो, तो लाजमी तौर पर लोग थोड़े तो एक्सपैक्टेशन होर तरह दी करते हैं। सो इदां लगता है कि नवजोत सिंह सिद्धू की कोई कंसिस्टेंट पॉलिटिक्स नहीं है, कोई एक पर्टिकुलर पोजिशन लैके पार्टी किसी एक पार्टी के ज्वाइन करना या उसके विच कॉन्स्टेंटली मतलब लड़ना, ऐदा लगता है कि वह कितने भी जाते हैं वो एसपायरेशंस लैके जाते हैं, वो अपनी स्पेस लैके जाते हैं, जो स्पेस उन्होंने उन्नी नहीं मिलती तो वह फिर कोई ना कोई बहाना बना के उत्थों छाल मार लेंगे। सो इस तरह की जिहड़ी उन्होंने इमेज है वह मैं लगता है बनती जा रही है। चलो एक छोटा ब्रेक ले लिए कमलजीत, एक ब्रेक ले लिए, ब्रेक तो फिर वापस आऊंगा तुहाडे कोले। मैं नवजोत सिद्धू की इमेज की बनती पी है, नवजोत सिद्धू जो क्रिकेट खेलते थे उदो उन्होंने जिस तरीके कामयाबियां हासिल कीतियां, उस तो बाद जिस तरीके विवाद शुरू हुए, पर सवाल हैगा नवजोत सिद्धू की साफ शख्सियत है जिहड़ी उससे सवाल कोई चुक सकता नहीं चुक सकता, सवाल यह भी होना चाहिए। नवजोत सिद्धू की सियासत है जिहड़ी वह सिर्फ अपने तक केंद्रित होकर रखी है, सवाल यह भी असं कर रहे हैं। ब्रेक तो वापस आकर सवाल फिर पूछा कि कैप्टन राम सिद्धू पंजाब में हासिल की। एक और फिर तुहाडा स्वागत करते हैं, कैप्टन बनाम सिद्धू इस जंग दे विच पंजाब नूं हासिल की होगा, असं लगातार चर्चा कर रहे हैं, तुहाडे को फोन कॉल्स भी ले रहे हैं, मेहमान भी साडे नाल मौजूद है कमलजीत। एक कॉल होर ले लिए, कमलजीत जी वापस आ रहे हैं तुहाडे कोले। जी जी ओके। हाँ जी सत श्री अकाल जी, कौन बोल रहे जी, कितों बोल रहे जी? हाँ जी मैं रिजल बोल रहा हूँ, न्यूयॉर्क तो बोल रहा हूँ। हाँ जी हाँ जी, तुसीं अपना सवाल कर सकते हो जी। हाँ जी, ये पर यह कहना कि सिद्धू साहब नूं एक्सपीरियंस नहीं आया है, ये बिल्कुल गलत होएगा। सिद्धू साहब अपने अमृतसर तो जदों तो किन्ने सालों तो हल्के तो लड़ते आ रहे हैं, हमेशा जीतते आ रहे हैं, और उन्होंने अमृतसर हल्के जिथे बहुत काम किया है, दुनिया सारी उत्थे उन्होंने जानती है। इतों तक इन्होंने किसान, मैं याद है किसानों अपने पल्यों पैसे, जिसे उन्होंने मुसीबत आई जी अपने पल्यों पैसे भी दिते इन्होंने काफ़ी। ते अजकल हुण इन्हां कैप्टन साहब नूं चाहीदा है कि यंग जिहड़े अगे आ रहे हैं वो कंस्ट्रक्शन काम करना चाहुंदे आ, उन्हां नूं चांस देना चाहीदा है, क्योंकि सेंट्रल लैवल ते हुण कांग्रेस बिल्कुल खत्म हो चुकी है, ते यंग ब्लड जिन्ना हो सकदा राजस्थान विच पायलट हैगा, ते इधरों सिद्धू साहब पंजाब तों इन्हां नूं चांस देना चाहीदा है चीफ मिनिस्टर वास्ते। अगर अमृतसर हल्के विच इन्ना काम कीता उन्होंने, इन्ने साल जिद्दे आ रहे हैं, अगर स्टेट वास्ते उन्होंने कोई चांस दिता जाएगा चीफ मिनिस्टर
ਇਹਨਾਂ ਨੂੰ ਚਾਂਸ ਦੇਣਾ ਚਾਹੀਦਾ ਜਾਂ ਉਹਨਾਂ ਨੂੰ ਉਹਨਾਂ ਦੇ ਕੋਲ ਵਿਚਾਰ ਹੈ ਕਿ ਅਪਰੂਵ ਹੋ ਚੁੱਕਾ ਹੈ ਅੰਮ੍ਰਿਤਸਰ ਦੇ ਵਿੱਚ ਬਹੁਤ ਕੁਝ ਕੰਮ ਕੀਤਾ ਹੈ ਤੇ ਪੰਜਾਬ ਸਟੇਟ ਦੀ ਗੱਲ ਹੋਏਗੀ ਜਿਸ ਤਰ੍ਹਾਂ ਆਪਣਾ ਕੇਜਰੀਵਾਲ ਜੀ ਨੇ ਦਿੱਲੀ ਦੇ ਵਿੱਚ ਬਿਲਕੁਲ ਨਵੇਂ ਸਿਰੇ ਤੇ ਉਹਨਾਂ ਨੂੰ ਕੋਈ ਐਕਸਪੀਰੀਅੰਸ ਨਹੀਂ ਹੈਗਾ ਬਿਲਕੁਲ ਨਵੇਂ ਸਿਰੇ ਤੋਂ ਦਿੱਲੀ ਤੇ ਸੰਭਾਲੀ ਤੇ ਲੋਕਾਂ ਨੇ ਕਿੰਨਾ ਉਹਨਾਂ ਦਾ ਸਾਥ ਦਿੱਤਾ ਕੰਮ ਕੀਤਾ ਉਹਨਾਂ ਨੇ ਕਮਲ ਜੀ ਤੇ ਇਹਨਾਂ ਨੇ ਤੁਹਾਡੇ ਇੱਕ ਤਾਂ ਦਾਅਵੇ ਨੂੰ ਇਸ ਨੂੰ ਨਕਾਰਿਆ ਕਿ ਤੁਸੀਂ ਕਹਿ ਰਹੇ ਉਹਨਾਂ ਕੋਲ ਤਜਰਬਾ ਨਹੀਂ ਹੈਗਾ ਉਹ ਕਹਿੰਦੇ ਵੀ ਪਹਿਲਾਂ ਇਸ ਤੋਂ ਪਹਿਲਾਂ ਉਹ ਮੈਂਬਰ ਪਾਰਲੀਮੈਂਟ ਰਹੇ ਅੰਮ੍ਰਿਤਸਰ ਵਿੱਚ ਉਹਨਾਂ ਨੇ ਕੰਮ ਕੀਤੇ ਹੈਗੇ ਦੂਜਾ ਇਹਨਾਂ ਨੇ ਐਗਜ਼ਾਮਪਲ ਨਾਲ ਅਰਵਿੰਦ ਕੇਜਰੀਵਾਲ ਦਿੱਤੀ ਹੈ ਕਹਿੰਦੇ ਵੀ ਜਿਹੜਾ ਯੰਗ ਬਲੱਡ ਹੈਗਾ ਉਹਦੇ ਵਿੱਚ ਸੋਚ ਵੀ ਨਵੀਂ ਹੁੰਦੀ ਹੈ ਕਮਲ ਜੀ ਕੀ ਕੀ ਕਹਿਣਾ ਚਾਹੋਗੇ ਦੇਖੋ ਮੈਨੂੰ ਇਹ ਲੱਗਦਾ ਹੈ ਕਿ ਜਿਹੜਾ ਪੰਜਾਬ ਦੇ ਵਿੱਚ ਜਦੋਂ ਅਸੀਂ ਸਿਆਸਤ ਦੀ ਗੱਲ ਕਰਨੀ ਹੈ ਤੇ ਜਦੋਂ ਅਸੀਂ ਗੱਲ ਕਰਨੇ ਹੈ ਕਿ ਜਿਹੜੀਆਂ ਨੇ ਇਹ ਅਲੱਗ ਅਲੱਗ ਚੀਜ਼ਾਂ ਨੇ ਹੁਣ ਜਦੋਂ ਸਿੱਧੂ ਹੋਣਾ ਦੀ ਗੱਲ ਦੇ ਵਿੱਚ ਜਿਹੜਾ ਡਿਸਕੋਰਸ ਪੂਰਾ ਬਿਲਡ ਹੋਇਆ ਉਸ ਡਿਸਕੋਰਸ ਦੇ ਵਿੱਚ ਏਦਾਂ ਦਾ ਹੈ ਕਿ ਜੀ ਮੈਂ ਕੁਛ ਕਰਨਾ ਚਾਹੁੰਦਾ ਤੇ ਕਿਉਂਕਿ ਮੈਂ ਅਸਤੀਫਾ ਦੇ ਚੁੱਕਿਆ ਇਸ ਕਰਕੇ ਸਰਕਾਰ ਦੇ ਵਿੱਚ ਸਰਕਾਰ ਜਿਹੜੀ ਹੈਗੀ ਆ ਉਹ ਮੈਨੂੰ ਕੋਪਰੇਟ ਨਹੀਂ ਕਰ ਰਹੀ ਗੱਲ ਇਹ ਇਸ ਕਿਸਮ ਦੀ ਉਹ ਬਿਲਡ ਕਰ ਰਹੇ ਆ ਤਾਂ ਸੱਚ ਤਾਂ ਇਹ ਹੈ ਕਿ ਸਰਕਾਰ ਹੋਰ ਵੀ ਬਹੁਤ ਸਾਰੇ ਹਲਕਿਆਂ ਦੇ ਵਿੱਚ ਜਿਨ੍ਹਾਂ ਨੇ ਅਸਤੀਫੇ ਨਹੀਂ ਦਿੱਤੇ ਉਹਨਾਂ ਨਾਲ ਵੀ ਕੋਪਰੇਟ ਨਹੀਂ ਕਰ ਰਹੀ ਸੱਚ ਤਾਂ ਇਹ ਹੈਗਾ ਕਿ ਮਤਲਬ ਕੈਪਟਨ ਸਾਹਿਬ ਦੇ ਉੱਤੇ ਬੜੇ ਵੱਡੇ ਦੋਸ਼ ਨੇ ਕਿ ਉਹਨਾਂ ਨੂੰ ਐਕਸੈਸ ਨਹੀਂ ਕਰ ਸਕਦੇ ਉਹਨਾਂ ਦੇ ਆਪਣੇ MLA ਇਹ ਵੀ ਮੇਰੇ ਕੋਲ ਤੁਹਾਡੀ ਆਵਾਜ਼ ਨਹੀਂ ਪਹੁੰਚ ਰਹੀ ਮੈਨੂੰ ਲੱਗਦਾ ਸ਼ਾਇਦ ਔਨ 에ਅਰ ਹੋਊਗੀ ਮੇਰੇ ਕੋਲ ਪਰ ਤੁਹਾਡੀ ਆਵਾਜ਼ ਨਹੀਂ ਪਹੁੰਚ ਪਾ ਰਹੀ ਮੇਰੀ ਆਵਾਜ਼ ਹੁਣ ਹਲੇ ਵੀ ਨਹੀਂ ਆ ਰਹੀ ਤੁਹਾਨੂੰ ਮੈਂ ਕਾਫੀ ਮੈਂ ਇਹ ਕਹਿ ਰਿਹਾ ਸੀ ਕਿ ਜਿਹੜਾ ਉਹਨਾਂ ਦਾ ਪੋਸਟਲ ਕੀਤਾ ਕਿ ਮੈਂ ਮੇਰੀ ਕੰਸਟੀਚੁਐਂਸੀ ਦਾ ਵਿਕਾਸ ਹੋ ਰਿਹਾ ਤੇ ਪੰਜਾਬ ਦੀਆਂ ਹੋਰਨਾਂ ਕੰਸਟੀਚੁਐਂਸੀਆਂ ਦੇ ਵੀ ਵਿਕਾਸ ਨਹੀਂ ਹੋ ਰਹੇ ਮਤਲਬ ਮੈਂ ਇਸ ਕਰਕੇ ਕਹਿ ਰਿਹਾ ਕਿ ਇਹ ਨਾ ਸਮਝਿਆ ਜਾਵੇ ਮੈਂ ਕੈਪਟਨ ਨੂੰ ਡਿਫੈਂਡ ਕਰ ਰਿਹਾ ਤੇ ਸਿੱਧੂ ਉਹਨਾਂ ਦੀ ਗੱਲ ਨੂੰ ਅਪੋਜ਼ ਕਰ ਰਿਹਾ ਮੈਂ ਇਹ ਕਹਿਣਾ ਚਾਹ ਰਿਹਾ ਕਿ ਇਹਨਾਂ ਦੋਨਾਂ ਦੀ ਡਾਇਕੋਟੋਮੀ ਦੇ ਵਿੱਚ ਸੋਲੂਸ਼ਨ ਹੈ ਹੀ ਨਹੀਂ ਮੇਰਾ ਜਿਹੜਾ ਪੁਆਇੰਟ ਇਹ ਹੈ ਤੇ ਕਿਉਂਕਿ ਜਦੋਂ ਸਿੱਧੂ ਹੋਣੀ ਗੱਲ ਕਰਦੇ ਨੇ ਉਹ ਇਹ ਨਹੀਂ ਕਹਿੰਦੇ ਕਿ ਬਾਕੀ ਕੰਸਟੀਚੁਐਂਸੀਆਂ ਦੇ ਵਿੱਚ ਵੀ ਨਹੀਂ ਹੋ ਰਿਹਾ ਵਿਕਾਸ ਵਿਜ਼ਨ ਦੀ ਲੈਕ ਹੈ ਤੁਸੀਂ ਚਾਹੁੰਦੇ ਹੋ ਕਿ ਜਿੱਤੇਗਾ ਪੰਜਾਬ ਜਿਹੜਾ ਨਵਜੋਤ ਸਿੰਘ ਸਿੱਧੂ ਨੇ ਸ਼ੁਰੂ ਕੀਤਾ ਉਹ ਜਿੱਤੇਗਾ ਪੰਜਾਬ ਦੇ ਵਿੱਚ ਪੂਰੇ ਪੰਜਾਬ ਦੀ ਗੱਲ ਹੋਣੀ ਚਾਹੀਦੀ ਹੈ ਇਹ ਕਹਿਣਾ ਚਾਹ ਰਹੇ ਅਸੀਂ ਇਹ ਕਹਿਣਾ ਚਾਹੁੰਦੇ ਕਿ ਪੰਜਾਬ ਦੀ ਗੱਲ ਹੋਣੀ ਚਾਹੀਦੀ ਹੈ ਸਿਆਸੀ ਵਿਜ਼ਨ ਦੀ ਵੀ ਗੱਲ ਹੋਣੀ ਚਾਹੀਦੀ ਹੈ ਸਿੱਧੂ ਸਾਹਿਬ ਦਾ ਵਿਜ਼ਨ ਜਿੱਡੀ ਛੇਤੀ ਨਾਲ ਸ਼ਿਫਟ ਹੋਇਆ ਮਤਲਬ ਇੱਕ ਵਾਰੀ ਉਹਨਾਂ ਨੂੰ ਹੋਰ ਰਾਈਟਿਸਟ ਪਾਰਟੀ ਜਿਹੜੀ ਹੈ ਉਹ ਵੀ ਠੀਕ ਲੱਗਦੀ ਹੈ ਇੱਕ ਵਾਰੀ ਉਹਨਾਂ ਨੂੰ ਮਤਲਬ ਸੈਂਟਰ ਟੂ ਲੈਫਟ ਕਾਂਗਰਸ ਠੀਕ ਲੱਗਦੀ ਹੈ ਸੋ ਉਹਨਾਂ ਦਾ ਜਿਹੜਾ ਇਹ ਛੜੱਪੇਬਾਜ਼ੀ ਹੈ ਵਿੱਚ ਨੂੰ ਆਮ ਆਦਮੀ ਪਾਰਟੀ ਦੀ ਵੀ ਗੱਲ ਹੈਗੀ ਹੈ ਸੋ ਉਹਨਾਂ ਦੀ ਜਿਹੜੀ ਇਹ ਛੜੱਪੇਬਾਜ਼ੀ ਇਹ ਦੱਸਦੀ ਹੈ ਕਿ ਉਹਨਾਂ ਦੀ ਕੋਈ ਕੰਸਿਸਟੈਂਟ ਵਿਜ਼ਨ ਨਹੀਂ ਹੈਗੀ ਅੱਛਾ ਹੁਣ ਉਹ ਬਿਲਡ ਕੀ ਕਰਨਾ ਚਾਹੁੰਦੇ ਨੇ ਉਹ ਇਹ ਬਿਲਡ ਕਰਨਾ ਚਾਹੁੰਦੇ ਨੇ ਵੀ ਮੈਂ ਆਪਣੀ ਕੰਸਟੀਚੁਐਂਸੀ ਦਾ ਸਕਾਂ ਉਹਦੇ ਪਿੱਛੇ ਮੈਂ ਕਿਸੇ ਵੀ ਪਾਰਟੀ ਨੂੰ ਛੱਡਦਾ ਕਿਸੇ ਨੂੰ ਵੀ ਜੁਆਇਨ ਕਰਦਾ ਤੇ ਮੈਨੂੰ ਲੱਗਦਾ ਠੀਕ ਇਹੋ ਹੀ ਗੱਲ ਜਿਹੜੀ ਹੈਗੀ ਹੈ ਇਹ ਪੰਜਾਬ ਦੀ ਸਿਆਸਤ ਸਿਆਸੀ ਭਵਿੱਖ ਦੇ ਐਂਗਲ ਤੋਂ ਬਿਲਕੁਲ ਹੀ ਉਹਨਾਂ ਦੇ ਅਗੇਂਸਟ ਜਾਂਦੀ ਹੈ ਪੰਜਾਬ ਦਾ ਸਿਆਸੀ ਭਵਿੱਖ ਉਹ ਲੋਕ ਤੈਅ ਕਰਨਗੇ ਜਿਹੜੇ ਲਈ ਆਪਦੀ ਕੋਈ ਸਿਆਸਤ ਹੋਊਗੀ ਜੇ ਸਿਆਸਤ ਇਹ ਹੈਗੀ ਹੈ ਕਿ ਮਤਲਬ ਮੈਨੂੰ ਫੰਡਸ ਨਹੀਂ ਮਿਲ ਰਹੇ ਮੇਰੇ ਕੰਮ ਦੇ ਵਿੱਚ ਅੜਿੱਕਾ ਡਾਇਆ ਜਾ ਰਿਹਾ ਹੈ ਤਾਂ ਮੈਂ ਇੱਥੋਂ ਬਦਲ ਦਾਂਗਾ ਮੈਨੂੰ ਚੀਫ ਮਿਨਿਸਟਰ ਨਹੀਂ ਬਣਾਇਆ ਜਾ ਰਿਹਾ ਤਾਂ ਮੈਂ ਬਦਲ ਦਿਆਂਗਾ ਮਤਲਬ ਮੈਨੂੰ ਅਹੁਦਾ ਨਹੀਂ ਦਿੱਤਾ ਜਾ ਰਿਹਾ ਤਾਂ ਮੈਂ ਪਾਰਟੀ ਬਦਲ ਦਿਆਂਗਾ ਸੋ ਇਸ ਕਿਸਮ ਦੀ ਜਿਹੜੀ ਉਹਨਾਂ ਦੀ ਡਿਸਕੋਰਸ ਇਹ ਬਿਲਡ ਹੋ ਰਿਹਾ ਇਹਦੇ ਤੇ ਪੰਜਾਬ ਭਰੋਸਾ ਨਹੀਂ ਕਰ ਪਾਏਗਾ ਪੰਜਾਬ ਲਈ ਜਾਂ ਕੈਪਟਨ ਅਮਰਿੰਦਰ ਸਿੰਘ ਲਈ ਕਿੰਨੇ ਜ਼ਰੂਰੀ ਹੈ ਨਵਜੋਤ ਸਿੱਧੂ ਇਹ ਬਾਅਦ ਵਿੱਚ ਵਿਚਾਰਿਆ ਜਾਊਗਾ ਕਾਂਗਰਸ ਦੇ ਹਿਸਾਬ ਦੇ ਨਾਲ ਕਾਂਗਰਸ ਦੇ ਹਿਸਾਬ ਨਾਲ ਇਹ ਹੈ ਕਿ ਉਹਨਾਂ ਨੂੰ ਜੇ ਚੋਣਾਂ ਦੇ ਵਿੱਚ ਪ੍ਰਚਾਰ ਕਰਨਾ ਜਾਂ ਕੋਈ ਘੱਟ ਗਿਣਤੀ ਵਾਲਾ ਵੱਡਾ ਚਿਹਰਾ ਹੋਣਾ ਚਾਹੀਦਾ ਨਵਜੋਤ ਸਿੱਧੂ ਬਹੁਤ ਵੱਡਾ ਨਾਮ ਹੈ ਉਹਨਾਂ ਕੋਲ ਦੇਖੋ ਕਾਂਗਰਸ ਦਾ ਮੈਂ ਇਨਸਾਈਡਰ ਨਹੀਂ ਇਸ ਕਰਕੇ ਮੈਨੂੰ ਬਿਲਕੁਲ ਨਹੀਂ ਆਈਡੀਆ ਵੀ ਉਹਨਾਂ ਦੀਆਂ ਕੈਲਕੂਲੇਸ਼ਨਾਂ ਕੀ ਨੇ ਲੇਕਿਨ ਇੰਨਾ ਜ਼ਰੂਰ ਹੈ ਕਿ ਜੇ ਇਸ ਹੱਦ ਤੱਕ ਦੀ ਮਤਲਬ ਜਿਹੜੀ ਡਿਸਿਪਲਿਨ ਦੀ ਉਹਨਾਂ ਦੀ ਅੰਦਰੂਨੀ ਹਾਲਤ ਇਹ ਹੈਗੀ ਹੈ ਕਿ ਉਹਨਾਂ ਦੇ ਅੰਦਰ ਦੀ ਹੀ ਇੱਕ ਬਹੁਤ ਜ਼ਰੂਰੀ ਫਿਗਰ ਜਿਹੜੀ ਬਹੁਤ ਇਨਡਿਸਪੈਂਸੇਬਲ ਹੈ ਉਹਨਾਂ ਦੀ ਲੀਡਰਸ਼ਿਪ ਵਾਸਤੇ ਸੈਂਟਰ ਵਾਸਤੇ ਉਹਦੇ ਨਾਲ ਸਟੇਟ ਦੀ ਲੀਡਰਸ਼ਿਪ ਦਾ ਪੂਰਾ ਟਕਰਾਅ ਹੈ ਤਾਂ ਇਹ ਆਪਣੇ ਆਪ ਦੇ ਵਿੱਚ ਉਹਨਾਂ ਦੇ ਅੰਦਰੂਨੀ ਕ੍ਰਾਈਸਿਸ ਜਿਹੜਾ ਹੈਗਾ ਉਹ ਸ਼ੋਅ ਕਰਦੀ ਹੈ ਹੁਣ ਏਦਾਂ ਲੱਗਦਾ ਕਿ ਇਹ ਕ੍ਰਾਈਸਿਸ ਨਵਜੋਤ ਸਿੰਘ ਸਿੱਧੂ ਨੂੰ ਵੀ ਐਵੀਡੈਂਟ ਹੈ ਲੇਕਿਨ ਉਹ ਇਸ ਕ੍ਰਾਈਸਿਸ ਦੇ ਵਿੱਚੋਂ ਆਪਦੇ ਵਾਸਤੇ ਕੁਝ ਕੱਢ ਲੈਣਾ ਚਾਹੁੰਦੇ ਨੇ ਐਸਾ ਲੱਗਦਾ ਹੈ ਸੋ ਇਸ ਮਤਲਬ ਵੇਵਰਿੰਗ ਸਟੈਂਡ ਦੇ ਉੱਤੇ ਕਿ ਮਤਲਬ ਮੇਰੇ ਵਾਸਤੇ ਕੀ ਨਿਕਲੇਗਾ ਉਹਦੇ ਆਧਾਰ ਦੇ ਉੱਤੇ ਮੈਂ ਕਿਸੇ ਇੱਕ ਪਾਰਟੀ ਜਾਂ ਦੂਜੀ ਪਾਰਟੀ ਦੇ ਵਿੱਚ ਰਵਾਂਗਾ ਸੋ ਇਸ ਕਿਸਮ ਦੀ ਵੇਵਰਿੰਗ ਸਟੈਂਡ ਦੇ ਉੱਤੇ ਮੈਨੂੰ ਲੱਗਦਾ ਕੋਈ ਭਰੋਸਾ ਜਿਹੜਾ ਹੈਗਾ ਉਹ ਬਣਨਾ ਨਹੀਂ ਪੰਜਾਬ ਦੇ ਲੋਕਾਂ ਦਾ
चलो मैं एक होर छोटा ब्रेक ले लाँ कमलजीत। कमलजीत जिस तरीके हुण कह रहे हो कि ये पार्टी की क्राइसिस विच जां पार्टी की कैलकुलेशन दे विच न्यूज सिद्धू आपका निजी फायदा पालदे पे आ, इस सवाल पर भी बहस होनी चाहिए है। तुहाडे कॉल्स की मैं वेट कर रहा, कॉल्स है तुहाडे जरूर लवेंगे, कोशिश कर रहे हैं एक दो कॉल्स होर लईए अगले सैगमेंट विच, वापस आ रहे हैं। एक बार फिर थोड़ा स्वागत करते हैं। कैप्टन सिद्धू जंग ते पंजाब नूं हासिल किया सी, इसी सवाल ते अज दा मुद्दा लैके आए हैं। तो कमलजीत साडे नाल मौजूद है कि फोन कॉल्स भी लगातार आ रही हैं, तुहाडियां नाल कॉल्स भी लै रही है। गोता धर्म फिरकां दे नां ते पैंदी है, कोई शक वाली गल नहीं। तीजी गल हुण आपां सिद्धू साहब बारे करिए, पिछले तीन चार सालों का जब तो वह पंजाब दे विच एंट्री उन्होंने किया, पंजाब दे विच एंट्री की उदों ते उन्होंने बहुत तत्ते तत्ते गर्म गर्म बयान स्टेजा ते आउंदे रहे ने। तत्ते तत्ते बयानां नाल बंदा MLA बन सकदा, तत्ते तत्ते बयानां नाल बंदा वध तों वध मंत्री बन सकदा, पर मुख्यमंत्री नहीं बन सकदा। मुख्यमंत्री वास्ते तां बूथ लैवल दा स्ट्रक्चर चाहीदा, बूथ लैवल दी ऑर्गेनाइजेशन चाहीदी है, जिहड़ी सिद्धू विच है नहीं। थैंक यू वेरी मच। ठीक है जी, शुक्रिया शुक्रिया। कमलजीत इन्हों का बड़ा वैलड पॉइंट है, इन्हों का वैलड पॉइंट इस करके है, इन्होंने पॉलिटिक्स नूं बिजनेस दस्या, इन्होंने ये भी किया कि जात पात के नाँ से साढ़े इतने चोणां लड़ियां जांदियां। फिर एक जो इंपोर्टेंट पॉइंट है, मास्टर्स का लीडर होना चाहिए। ये बिल्कुल है गल के ये इंपोर्टेंट नुकते ने। जो स्ट्रक्चर की गल जिवें इन्होंने की है, स्ट्रक्चर पार्टियां के होंगे ने, बंद नहीं हो सकते। ते पार्टी जिहड़ी है उहदे स्ट्रक्चर आपदे किसे मतलब पार्टी दे बिल्ड कीते सालां दे विच उह उहदे नाल जुड़े रहिंदे हुंदे ने, ते उहदे विच लोक आउंदे जांदे रहिंदे हुंदे ने। सो जिहड़ी इह गल है कि स्ट्रक्चर नहीं हैगा, इह किते ना किते असल दे विच किसे इक कंसिस्टेंट पार्टी दे नाल लगातार किसे इक पार्टी दे नाल ना जुड़े होण दी गल वी है। पंजाब दी सियासत जिहड़ी है चेहरियां दी मंग करदी है, पर उह चेहरे विदिन पार्टी स्ट्रक्चर मंग करदी है। अज तक कदी इंडिपेंडेंट किसी ने मतलब सिंगल हैंडेडली लड़के थे उस तो बाद उसने चीफ मिनिस्टरशिप का दावा करता हुए, ऐसा होया नहीं कभी। ये मतलब पार्टियां फ्लोट कर दिया ने, वो जरूर एक चेहरे की लड़ाई बना दिया ने, जो उन्होंने को एक सॉलिड चेहरा होंदा है। जो चेहरा नहीं होंदा उदो कहंदे ने जी चेहरे की लड़ाई नहीं हैगी, ਇਹ ਤੇ ਪੂਰੀ ਮਤਲਬ ਸਾਡੀ ਸਿਆਸੀ ਪੋਜੀਸ਼ਨਾਂ ਦੀ ਲੜਾਈ ਹੈ। ਹਾਂਜੀ ਇੱਕ ਪੁਆਇੰਟ ਮੈਂ ਹੋਰ ਇੱਕ ਪੁਆਇੰਟ ਆਪਾਂ ਹੋਰ ਜ਼ਰੂਰ ਐਡਰੈਸ ਕਰੀਏ। ਨਰੋਸ ਸਿੱਧੂ ਦੇ ਜਿਹੜੇ ਕੈਪਟਨ ਅਮਰਿੰਦਰ ਸਿੰਘ ਨਾਲ ਟਕਰਾਅ ਦੇ ਕਾਰਨ ਉਹ ਅਸੀਂ ਨਾਲ ਸਕਰੀਨ ਤੇ ਵਿੱਚ ਲਾ ਰਹੇ ਹਾਂ। ਸਵਾਲ ਇਹ ਹੈਗਾ ਜਦੋਂ ਕਰਤਾਰਪੁਰ ਲਾਂਘਾ ਖੁੱਲਦਾ, ਉਸ ਤੋਂ ਬਾਅਦ ਨਰੋਸ ਸਿੱਧੂ ਆਪਣੀ ਇਮੇਜ ਬਿਲਡਿੰਗ ਦੇ ਵਿੱਚ ਆਪਦੇ ਆਪ ਨੂੰ ਇੰਨਾ ਕੁ ਉਹ ਅੱਗੇ ਲਿਜਾਣ ਦੀ ਕੋਸ਼ਿਸ਼ ਵਿੱਚ ਹੈ, ਅਤੇ ਪੰਜਾਬ ਦੇ ਸੋਸ਼ਲ ਮੀਡੀਆ 'ਤੇ ਚਰਚਾ ਇੰਨੀ ਕੁ ਛਿੜ ਜਾਂਦੀ ਹੈ ਕਿ ਨਰੋਸ ਸਿੱਧੂ ਪੰਥਕ ਏਜੰਡਿਆਂ ਦੇ ਰਾਖੇ ਆ ਸਭ ਤੋਂ ਵੱਡੇ। ਇਸ ਤਰੀਕੇ ਨਾਲ ਨਿਵੋਸ ਸਿੱਧੂ ਨੂੰ ਪ੍ਰਭਾਸ਼ਿਤ ਕੀਤਾ ਜਾ ਰਿਹਾ। ਕਮਲਜੀਤ ਦੇਖੋ, ਪੰਥਕ ਏਜੰਡਿਆਂ ਦੀ ਦਾਅਵੇਦਾਰੀ ਜਿਹੜੀ ਹੈ ਨਾ, ਇਹ ਦੋਨਾਂ ਧਿਰਾਂ ਦੀ ਕੋਈ ਨਹੀਂ। ਹਲੇ ਵੀ ਪੰਜਾਬ ਦੇ ਪੰਥਕ ਏਜੰਡੇ ਲੋਕੀ ਨਾ ਤਾਂ ਕਾਂਗਰਸ ਤੋਂ ਉਮੀਦ ਕਰ ਰਹੇ ਨੇ, ਤੇ ਨਾ ਹੀ ਉਹ ਭਾਜਪਾ ਦੀ ਸਿਆਸਤ ਛੱਡ ਕੇ ਆਏ ਨਵਜੋਤ ਸਿੰਘ ਸਿੱਧੂ ਤੋਂ। ਨਵਜੋਤ ਉਹਨਾਂ ਨੇ ਜਦੋਂ ਕਰਤਾਰਪੁਰ ਲਾਂਘੇ ਵਾਲੇ ਮਾਮਲੇ ਦੇ ਵਿੱਚ ਜਿਹੜੀ ਬਹੁਤੀ ਉਹਨਾਂ ਨੂੰ ਇੱਕ ਅਪਲੌਜ਼ ਮਿਲੀ ਵੀ ਉਹ ਜੱਫੀ ਦੀ ਗੱਲ ਤੇ ਹੋਰ, ਉਹ ਮੈਨੂੰ ਇਹ ਲੱਗਦਾ ਕਿ ਉਹ ਜ਼ਿਆਦਾ ਜਿਹੜਾ ਪੰਜਾਬੀ ਮਨਾਂ ਦੇ ਵਿੱਚ ਇੱਕ ਦੋਨਾਂ ਪੰਜਾਬਾਂ ਦੀ ਸਾਂਝ ਦੀ ਗੱਲ ਹੈ, ਅਸਲ ਦੇ ਵਿੱਚ ਉਸ ਸਾਂਝ ਨੂੰ ਇਨਕੈਸ਼ ਕਰਨ ਦੀ ਕੋਸ਼ਿਸ਼ ਸੀਗੀ। ਲੇਕਿਨ ਦੂਜੇ ਪਾਸੇ ਉਹ ਸਾਂਝ ਉਹਨਾਂ ਦੀ ਜਿਹੜੀ ਰਾਈਟ ਵਿੰਗ ਪੋਲੀਟਿਕਸ ਅੱਜ ਤੱਕ ਉਹ ਕਰਦੇ ਰਹੇ ਉਸ ਤੋਂ ਪਹਿਲਾਂ, ਉਸ ਦੇ ਨਾਲ ਉਹ ਸਾਂਝ ਦੀ ਕੋਈ ਮਤਲਬ ਸਮਝ ਨਹੀਂ ਆਉਂਦੀ ਗੱਲ, ਉਹ ਰੀਕਨਸਾਈਲ ਨਹੀਂ ਹੁੰਦੀਆਂ ਦੋਨਾਂ ਚੀਜ਼ਾਂ। ਸੋ ਇਸ ਸਿਚੁਏਸ਼ਨ ਦੇ ਵਿੱਚ ਐਂ ਲੱਗਦਾ ਕਿ ਨਵਜੋਤ ਸਿੱਧੂ ਉਹਨਾਂ ਦਾ ਉਹ ਜਿਹੜਾ ਗਿਮਿਕ ਸੀਗਾ ਉਹ ਵੀ ਉਹਨਾਂ ਦਾ ਇੱਕ ਮਤਲਬ ਇੱਕ ਤਰ੍ਹਾਂ ਨਾਲ ਟੈਕਟਿਕ ਸੀਗਾ ਕਿ ਪੰਜਾਬ ਦੀ ਪੋਲੀਟਿਕਸ ਦੇ ਵਿੱਚ ਪੰਜਾਬ ਦੇ ਲੋਕਾਂ ਨੂੰ ਇੱਕ ਵੱਡੇ ਲੀਡਰ ਵਜੋਂ, ਇੱਕ ਖੁੱਲ੍ਹਦਿਲੇ ਲੀਡਰ ਵਜੋਂ ਸਾਰਿਆਂ ਨੂੰ ਜੋੜ ਲੈਣ। ਪਰ ਉਸ ਕਦਮ ਨੂੰ ਕਮਲਜੀਤ, ਉਸ ਕਦਮ ਨੂੰ ਜਾਂ ਉਸ ਕੋਸ਼ਿਸ਼ ਨੂੰ ਅਸੀਂ ਨਾਕਾਮਯਾਬ ਤਾਂ ਨਹੀਂ ਕਹਿ ਸਕਦੇ ਨਾ, ਕੋਸ਼ਿਸ਼ ਤਾਂ ਕੀਤੀ ਹੈ। ਜੀ ਜੀ, ਨਾਕਾਮਯਾਬ ਨਹੀਂ ਕੀਤੀ ਕਿਹਾ ਜਾ ਸਕਦਾ, ਲੇਕਿਨ ਤੁਸੀਂ ਇਹ ਦੇਖੋ ਕਿ ਹੁਣ ਆ ਕੇ ਉਹਨਾਂ ਨੂੰ ਫਿਰ ਤੋਂ ਆਪਣੀ ਕੰਸਟੀਚੁਐਂਸੀ ਦੇ ਕੁਐਸਚਨ ਕਿਉਂ ਚੱਕਣੇ ਪੈ ਰਹੇ ਨੇ। ਉਹੀ ਸਟੇਟਮੈਨਸ਼ਿਪ ਜਿਹੜੀ ਉੱਥੇ ਉਹਨਾਂ ਨੇ ਡਿਸਪਲੇ ਕੀਤੀ ਸੀਗੀ ਇਮਰਾਨ ਖਾਨ ਦੇ ਨਾਲ ਆਪਣੀ ਦੋਸਤੀ ਨੂੰ ਲੈ ਕੇ, ਉਹ ਸੇਮ ਸਟੇਟਮੈਨਸ਼ਿਪ ਜਿਹੜੀ ਹੈਗੀ ਆ ਬਾਕੀ ਸਾਰੇ ਮਾਮਲਿਆਂ ਤੇ ਆਈ ਨਹੀਂ ਨਾ। ਹੁਣ ਇੰਨੇ ਸਾਰੇ ਹੋਰ ਮਾਮਲੇ ਨੇ, ਚਾਈਨਾ ਦੇ ਨਾਲ ਇਸ਼ੂ ਬਣਿਆ,
ਪਾਕਿਸਤਾਨ ਦੇ ਨਾਲ ਕਿੰਨੇ ਸਾਰੇ ਬਾਰਡਰ ਇਸ਼ੂਜ਼ ਜਿਹੜੇ ਨੇ ਉਹ ਦੁਬਾਰਾ ਖੁੱਲੇ, ਪੰਜਾਬ ਦੇ ਅੰਦਰ ਨਸ਼ੇ ਦੇ ਸਵਾਲ ਹੋਰ ਕਈ ਰੂਪ ਦੇ ਵਿੱਚ ਉੱਠੇ। ਸੋ ਉਹ ਸਾਰੇ ਮਾਮਲਿਆਂ ਦੇ ਉੱਤੇ ਕੋਈ ਕੰਸਿਸਟੈਂਟ ਪਹੁੰਚ ਉਸ ਕਿਸਮ ਦੀ ਨਹੀਂ ਆਈ। ਕਿਸੇ ਇੱਕ ਮਾਮਲੇ ਦੇ ਉੱਤੇ ਇੱਕ ਜੈਸਚਰ ਦਿਖਾਇਆ, ਫਿਰ ਚੱਲ ਪਏ ਅੱਗੇ, ਫਿਰ ਕੋਈ ਵੱਡਾ ਮਾਮਲਾ ਆਇਆ ਉਹਦੇ 'ਚ ਫਿਰ ਜੈਸਚਰ ਦਿਖਾਇਆ। ਇਹ ਪੀਸਮੀਲ ਪੋਲੀਟਿਕਸ ਹੈ, ਇਹ ਕੋਈ ਸਟੇਬਲ ਮਤਲਬ ਕੋਈ ਲੌਂਗ ਟਰਮ ਪੋਲੀਟੀਕਲ ਵਿਜ਼ਨ ਦੇ ਵਿੱਚੋਂ ਨਿਕਲੀ ਹੋਈ ਨਾ ਹੋ ਕੇ ਇੱਕ ਹਰ ਮੌਕੇ ਦੇ ਉੱਤੇ ਕੀ ਬੈਸਟ ਰਹੇਗਾ, ਜਿਵੇਂ ਮਤਲਬ ਕਿਸੇ ਰਿਐਲਿਟੀ ਸ਼ੋਅ ਵਾਂਗੂ ਹੀ ਸ਼ਾਇਦ ਪੋਲੀਟਿਕਸ ਨੂੰ ਦੇਖਦੇ ਨੇ, ਤੇ ਪੋਲੀਟਿਕਸ ਜਿਹੜੀ ਹੈਗੀ ਆ ਉਹ ਰਿਐਲਿਟੀ ਸ਼ੋਅ ਨਹੀਂ ਹੈ। ਇਹ ਬੜੀ ਬੜੀ ਕੁਝ ਵੀ ਸਕ੍ਰਿਪਟਡ ਹੁੰਦਾ, ਸਖਤ ਟਿੱਪਣੀ ਹੈ ਕਮਲ ਜੀ ਤੁਹਾਡੀ ਇਹ। ਜੀ ਜੀ, ਇਹ ਸਖਤ ਟਿੱਪਣੀ ਮੈਂ ਸੋਚ ਸਮਝ ਕੇ ਕਰ ਰਿਹਾ ਕਿ ਇਹ ਰਿਐਲਿਟੀ ਸ਼ੋਅ ਜਿਹੜਾ ਬਣਾਇਆ ਜਾ ਰਿਹਾ ਹੈ ਪੋਲੀਟਿਕਸ ਨੂੰ, ਇਹ ਰਿਐਲਿਟੀ ਸ਼ੋਅ ਬਣਾ ਦੇਣਾ ਲੋਕਾਂ ਦੇ ਬੜਾ ਅਗੇਂਸਟ ਹੈ ਮਸਲਾ। ਜਦ ਤੱਕ ਲੋਕਾਂ ਦੇ ਜਿਹੜਾ ਇੱਕ ਮਸਲੇ ਲੰਬੇ ਸਮੇਂ ਤੋਂ ਲਟਕ ਰਹੇ ਨੇ ਉਹ ਸਿਰੇ ਤੱਕ ਨਹੀਂ ਲੱਗਦੇ, ਉਦੋਂ ਤੱਕ ਕੋਈ ਵੀ ਹੋਰ ਮੁੱਦੇ ਲਿਆ ਕੇ ਉਹਨਾਂ ਦੇ ਉੱਤੇ ਸਾਰੀ ਗੇਮ ਨੂੰ ਚੇਂਜ ਕਰ ਦੇਣਾ, ਇਹ ਆਪਣੇ ਆਪ ਦੇ ਵਿੱਚ ਡਿਸਪਲੇ ਪੋਲੀਟਿਕਸ ਹੈ। ਨਹੀਂ, ਕੈਪਟਨ ਨੂੰ, ਕੈਪਟਨ ਅਮਰਿੰਦਰ ਸਿੰਘ ਨੂੰ ਕਮਲ ਜੀ ਤੁਸੀਂ ਹਜੇ ਵੀ ਨੰਬਰ 1 ਮੰਨਦੇ ਹੋ ਉਸ ਦੇ ਮੁਕਾਬਲੇ? ਬਿਲਕੁਲ ਬਦਲ ਹੋ ਸਕਦਾ। ਉਹ ਸਵਾਲ ਇਹ ਉਠਾਊਗਾ ਕਿ ਕੈਪਟਨ ਅਮਰਿੰਦਰ ਸਿੰਘ ਨੇ ਘਰ ਘਰ ਰੁਜ਼ਗਾਰ ਦੇਣ ਦੀ ਗੱਲ ਦੀ, ਉਹ ਕਿੱਥੇ ਗਿਆ? ਜਿਹੜਾ ਉਹਦਾ ਰੀਅਲ ਬਦਲ ਹੈਗਾ ਉਹ ਉਹਨਾਂ ਸਾਰੇ ਸਵਾਲਾਂ ਤੇ ਕਿ ਖੇਤ ਮਜ਼ਦੂਰਾਂ ਦੀ ਕੀ ਹਾਲਤ ਹੈ ਪੰਜਾਬ ਦਿਆਂ ਦੀ, ਕਿਸਾਨਾਂ ਦੀ ਕੀ ਹਾਲਤ ਹੈ ਕੈਪਟਨ ਦੇ ਰਾਜ ਦੇ ਵਿੱਚ, ਇਹ ਸਾਰੇ ਸਵਾਲ ਜਿਹੜਾ ਉਹ ਕੰਸਿਸਟੈਂਟਲੀ ਉਠਾਏਗਾ ਉਹ ਕੈਪਟਨ ਦਾ ਬਦਲ ਬਣ ਪਾਏਗਾ। ਚਲੋ ਹੁਣ ਤੁਸੀਂ ਜਿਹੜਾ ਸਾਡਾ ਪੁਆਇੰਟ ਹੈ ਨਾ, ਜਿਹੜਾ ਸਾਡਾ ਸਵਾਲ ਹੈ, ਤੁਸੀਂ ਉਸਦੇ ਸਾਰੇ ਨੇੜੇ ਪਹੁੰਚ ਗਏ। ਹੁਣ ਪੰਜਾਬ ਨੂੰ ਹਾਸਲ ਕੀ ਹੋਵੇਗਾ? ਥੋੜ੍ਹਾ ਬ੍ਰੇਕ ਲਊਂਗਾ ਸਰ, ਬ੍ਰੇਕ ਤੋਂ ਵਾਪਸ ਆ ਰਿਹਾ। ਬ੍ਰੇਕ ਤੋਂ ਵਾਪਸ ਆ ਕੇ ਵੀ ਇਹੀ ਸਵਾਲ ਹੋਣਗੇ, ਕੈਪਟਨ ਬਨਾਮ ਸਿੱਧੂ ਤੋਂ ਹੋ ਰਿਹਾ ਪਰ ਪੰਜਾਬ ਨੂੰ ਹਾਸਲ ਕੀ ਹੋਵੇਗਾ? ਇਸ ਸਭ ਦੇ ਵਿਚਾਲੇ ਤੀਜੇ ਮੋਰਚੇ ਦੀ ਆਸ ਲਾਈ ਬੈਠੇ ਲੋਕ ਹੈ, ਇਹ ਕਹਿੰਦੇ ਨੇ ਉਸ ਸਿੱਧੂ ਆ ਜਾਓ ਫਟਾਫਟ, ਆਪਾਂ ਜਿੱਤ ਜਾਵਾਂਗੇ ਪੰਜਾਬ, ਤੁਸੀਂ ਆ ਜਾਓਗੇ ਵੋਟਾਂ ਬਹੁਤ ਪੈ ਜਾਣਗੀਆਂ, ਤੁਹਾਨੂੰ ਮੁੱਖ ਮੰਤਰੀ ਬਣਾ ਦੇਵਾਂਗੇ, ਇਹੋ ਜਿਹੀਆਂ ਪੇਸ਼ਕਸ਼ ਵੀ ਕੀਤੀਆਂ ਜਾ ਰਹੀਆਂ। ਪਰ ਸਵਾਲ ਇਹ ਹੈ ਕਿ ਪੰਜਾਬ ਵਿੱਚ ਤੀਜੇ ਮੋਰਚੇ ਦਾ ਤੀਜੇ ਪਦ ਦਾ ਇਤਿਹਾਸ ਕੀ ਰਿਹਾ, ਕਿਨੇ ਉਸ ਸਿੱਧੂ ਉਸ ਇਤਿਹਾਸ ਤੋਂ ਡਰਦੇ ਪਏ ਆ? ਬ੍ਰੇਕ ਤੋਂ ਵਾਪਸ ਆ ਰਿਹਾ। ਵਕਫੇ ਤੋਂ ਬਾਅਦ ਗੁਰਫੇ ਤੁਹਾਡਾ ਸਵਾਗਤ ਹੈ। ਕੈਪਟਨ ਸਿੱਧੂ ਜੰਗ ਪੰਜਾਬ ਨੂੰ ਹਾਸਲ ਕੀ, ਅਸੀਂ ਇੱਕੋ ਮੁੱਦਾ ਚੱਕ ਰਹੇ ਹਾਂ ਅਤੇ ਉਸ ਮੁੱਦੇ 'ਤੇ ਅਸੀਂ ਕੌਨਸਟਰੇਟ ਕਰ ਰਹੇ ਹਾਂ। ਕਮਲ ਜੀ ਸਾਡੇ ਨਾਲ ਹੈਗੇ। ਕਮਲ ਜੀ ਸਰ, ਇੱਕ ਜਿਹੜਾ ਬਿਆਨ ਉਹਨਾਂ ਦਾ ਆਇਆ ਸੀਗਾ ਕਿ ਮੇਰੇ ਕੈਪਟਨ ਕੌਣ ਹੈ, ਮੇਰੇ ਕੈਪਟਨ ਰਾਹੁਲ ਗਾਂਧੀ ਹੈ, ਉਸ ਤੋਂ ਬਾਅਦ ਇੱਕ ਸੀਰੀਜ਼ ਸ਼ੁਰੂ ਹੋ ਗਈ। ਪਰ ਸਵਾਲ ਇਹ ਹੈਗਾ, ਮੁੱਦਾ ਉਦੋਂ ਸ਼ੁਰੂ ਹੋਇਆ ਸੀਗਾ ਜਦੋਂ ਪੰਜਾਬ ਕੈਬਨਿਟ ਦਾ ਵਿਸਤਾਰ ਹੋਣਾ ਸੀਗਾ, ਪਹਿਲੀ ਜਿਹੜੀ ਸਹੁੰ ਚੁੱਕਣ ਸਮਾਗਮ ਤੋਂ ਵਿੱਚ ਇਹਨਾਂ ਨੂੰ ਦੂਜੇ ਨੰਬਰ 'ਤੇ ਸਹੁੰ ਚੁਕਾਈ ਜਾਣੀ ਸੀਗੀ, ਪਰ ਉਹ ਨੰਬਰ ਬਦਲ ਗਿਆ ਅਤੇ ਨਵਜੋਤ ਸਿੰਘ ਸਿੱਧੂ ਨੂੰ ਉਪ ਮੁੱਖ ਮੰਤਰੀ ਨਹੀਂ ਬਣਾਇਆ ਗਿਆ। ਟਕਰਾਅ ਤਾਂ ਅਸਲ ਵਿੱਚ ਉਦੋਂ ਹੀ ਸ਼ੁਰੂ ਹੋ ਗਿਆ ਸੀ। ਹਾਂ ਬਿਲਕੁਲ, ਇਹ ਟਕਰਾਅ ਜਿਹੜਾ ਹੈਗਾ ਇਹ ਅਹੁਦਿਆਂ ਦੇ ਸਵਾਲ ਨੂੰ ਲੈ ਕੇ ਹੀ ਬਣਦਾ ਰਿਹਾ। ਇਹ ਬੜਾ ਸਪਸ਼ਟ ਹੈ ਕਿ ਮੈਨੂੰ ਕੀ ਦਿਓਗੇ, ਤੇ ਉਧਰੋਂ ਵੀ ਇਹੀ ਹੈ ਵੀ ਅਸੀਂ ਇਹਨੂੰ ਜੇ ਇੱਕ ਪੈਰਲਲ ਲੀਡਰ ਬਿਲਡ ਕਰ ਦਿੰਦੇ ਹਾਂ ਤਾਂ ਕੱਲ ਨੂੰ ਸਾਨੂੰ ਕੀ ਨੁਕਸਾਨ ਹੋ ਸਕਦਾ। ਸੋ ਦੋਨੋਂ ਪਾਸੇ ਹੀ ਮਾਮਲਾ ਜਿਹੜਾ ਹੈਗਾ ਉਹ ਪਿਓਰਲੀ ਮਤਲਬ ਸੱਤਾ ਨੂੰ ਕੰਟਰੋਲ 'ਚ ਰੱਖਣ ਦਾ ਜਾਂ ਸੱਤਾ ਦੀਆਂ ਸੀਟਾਂ ਦੇ ਉੱਤੇ ਟਿਕੇ ਰਹਿਣ ਦਾ ਮਾਮਲਾ ਹੈ। ਆਪਾਂ ਪਿਛਲੇ ਸੈਗਮੈਂਟ 'ਚ ਗੱਲ ਕਰ ਰਹੇ ਸੀ ਕਿ ਪੰਜਾਬ ਦੇ ਜਿਹੜੇ ਅਸਲ ਮੁੱਦੇ ਨੇ, ਹੁਣ ਕਿਸਾਨੀ ਦਾ ਕਿੱਡਾ ਵੱਡਾ ਸਵਾਲ ਹੈ, ਉਹਦੇ 'ਤੇ ਕੋਈ ਪੋਜੀਸ਼ਨ ਹੀ ਨਹੀਂ। ਮਤਲਬ ਨਾ ਕੈਪਟਨ ਅਮਰਿੰਦਰ ਸਿੰਘ ਨੇ ਤਾਂ ਲੈਣੀ ਕੀ ਹੈਗੀ ਹੈ, ਨਵਜੋਤ ਸਿੰਘ ਸਿੱਧੂ ਉਹਨਾਂ ਦੀ ਕੋਈ ਥੋਰੋ ਪੋਜੀਸ਼ਨ ਪੰਜਾਬ ਦੀ ਕਿਸਾਨੀ ਦੇ ਸਵਾਲ 'ਤੇ ਕਦੀ ਨਹੀਂ ਆਉਂਦੀ। ਉਹਨਾਂ ਦੀ ਕੋਈ ਥੋਰੋ ਪੋਜੀਸ਼ਨ ਕਿ ਪੰਜਾਬ ਦੇ ਸਾਰੇ ਨੌਜਵਾਨਾਂ ਨੂੰ ਰੁਜ਼ਗਾਰ ਕਿਵੇਂ ਮਿਲ ਸਕਦਾ, ਉਹਦੇ ਵਾਸਤੇ ਕੀ ਮਤਲਬ ਕੋਈ ਕੰਪੇਨ ਉਹਦੇ ਵਾਸਤੇ ਚੱਲ ਸਕਦੀ ਹੈ ਕਿ ਨਹੀਂ ਚੱਲ ਸਕਦੀ ਉਹਨਾਂ ਦੀ? ਉਹਨਾਂ ਦੀ ਸਾਰੀ ਸਿਆਸੀ ਕੰਪੇਨ ਪੰਜਾਬ ਦੇ ਰੁਜ਼ਗਾਰ ਦੇ ਸਵਾਲ ਦੇ ਉੱਤੇ ਨਹੀਂ ਹੋ ਸਕਦੀ, ਨਹੀਂ ਹੋ ਸਕਦੀ। ਉਹ ਕੈਪਟਨ ਕਿਹਦਾ ਹੋਊਗਾ, ਉਹ ਮਤਲਬ ਦੇਸ਼ ਦਾ ਕੈਪਟਨ ਹੈ ਕਿ ਸਟੇਟ ਦਾ ਕੈਪਟਨ ਹੈ, ਉਹ ਇਹਨਾਂ ਗੱਲਾਂ ਦੇ ਵਿੱਚ ਉਲਝਾਈ ਰੱਖਣਗੇ। ਈਵਨ ਜੇ ਆਪਾਂ ਗੱਲ ਕਰੀਏ, ਪੰਜਾਬ ਹੁਣ ਇੱਕ ਬਾਰਡਰ ਸਟੇਟ ਹੈ ਜੀ, ਜਦੋਂ ਜਾਂ ਕਿਸੇ ਹੋਰ ਖਾਸ ਤੌਰ ਟਕਰਾਅ ਬਣਦਾ ਹੈ, ਉਹ ਟਕਰਾਅ ਜਿਹੜਾ ਹੈਗਾ ਉਹ ਪੰਜਾਬ ਦੇ ਬਾਰਡਰ ਏਰੀਆ ਵਾਸਤੇ ਬੜਾ ਡੇਂਜਰਸ ਹੋ ਜਾਂਦਾ ਹੈ। ਸਾਡੇ ਬਾਰਡਰ ਏਰੀਆ ਖਾਲੀ ਹੁੰਦੇ ਨੇ, ਥਾਣਾ ਦੀਆਂ ਉਹ ਜਾੜੀਆਂ ਜਾਂਦੀਆਂ ਨੇ, ਲੇਕਿਨ ਉਹਨਾਂ ਟਕਰਾਵਾਂ ਦਾ ਸਵਾਲ ਇੱਥੋਂ ਜਾ ਕੇ ਹੱਲ ਹੁੰਦਾ ਪੰਜਾਬ ਵਾਸਤੇ ਕਿ ਬਾਰਡਰਾਂ ਤੇ ਸ਼ਾਂਤੀ ਰਹੇ। ਹੁਣ ਜਦੋਂ ਇਮਰਾਨ ਖਾਨ ਵਾਲੀ ਇਹਨਾਂ ਨੇ ਗੇਮ ਕੀਤੀ ਆ, ਉਹਦੇ ਤੋਂ ਲੋਕਾਂ ਨੂੰ ਇਹ ਲੱਗਦਾ ਸੀਗਾ ਕਿ ਇਹ ਦੋਨਾਂ ਸਟੇਟਾਂ ਦੇ ਜਿਹੜਾ ਬਾਰਡਰ ਨੇ ਇੰਟਰਨੈਸ਼ਨਲ ਬਾਰਡਰ ਹੈ, ਉਹਦੇ ਤੇ ਸ਼ਾਂਤੀ ਦੀ ਗੱਲ ਸ਼ਾਇਦ ਕੋਈ ਕਰ ਸਕਦਾ ਹੈ। ਲੇਕਿਨ ਦੀ ਜਿਹੜੀ ਇੱਕ ਵਾਈਡਰ ਉਸਦਾ ਪਰਸਪੈਕਟਿਵ ਇੰਡੀਆ ਪਾਕਿਸਤਾਨ ਰਿਲੇਸ਼ਨ, ਉਹਦੇ ਚ ਉਹਨਾਂ ਦੀ ਜਿਹੜੀ ਪੋਜੀਸ਼ਨ ਹੈ ਉਹ ਕੀ ਹੈ, ਉਹ ਕਦੇ ਕੋਈ ਸਪਸ਼ਟ ਸਾਹਮਣੇ ਨਹੀਂ ਲੈਂਦੇ। ਜੇ ਕੋਈ ਸਪਸ਼ਟ ਆਈ ਹੈ ਤਾਂ ਇਹ ਆਈ ਹੈ ਕਿ ਉਹ ਬੀਜੇਪੀ ਦਾ ਪਾਰਟ ਰਹੇ ਨੇ, ਸੈਂਟਰ ਲੈਵਲ ਦੇ ਮਿਨਿਸਟਰ ਰਹੇ ਨੇ ਉਹਦੇ ਵਿੱਚ, ਜੋ ਵੀ ਪੋਜੀਸ਼ਨ ਨੇ ਉਹ ਬੀਜੇਪੀ ਵਾਲੀ। ਸੋ ਉਹ ਕਿਤੇ ਵੀ ਬਾਰਡਰਾਂ ਤੇ ਸ਼ਾਂਤੀ ਵਾਲੀਆਂ ਪੋਜੀਸ਼ਨਾਂ ਨਹੀਂ, ਉਹ ਟਕਰਾਅ ਵਾਲੀਆਂ ਪੋਜੀਸ਼ਨਾਂ ਨੇ। ਸੋ ਇਸ ਕਰਕੇ ਜਿਹੜੇ ਵੀ ਪੋਜੀਸ਼ਨਾਂ ਲਿੱਤੀਆਂ ਨੇ ਉਹ ਪਿਓਰਲੀ ਆਪਣੀ
ਆਪਣੀ ਡਿਮਾਂਡ ਦੇ ਲਈ ਫਰਕ ਨਾ ਚੱਲ ਰਿਹਾ। ਮਾਈਕਰੋ ਫਾਈਨਾਂਸ ਜਿਹੜਾ ਹੈਗਾ ਹਰ ਸ਼ਹਿਰ ਦੇ ਵਿੱਚ ਹਰ ਪਿੰਡ ਦੇ ਵਿੱਚ 90 ਪੌਤਾਂ ਜਿਹੜੀਆਂ ਨੇ 25-30 ਹਜ਼ਾਰ ਰੁਪਇਆ ਉਹਨਾਂ ਨੇ ਲਿੱਤਾ ਪ੍ਰਾਈਵੇਟ ਏਜੰਸੀਆਂ ਤੋਂ ਕਰਜ਼ਾ, ਤੇ ਹੁਣ ਉਹ ਬੁਲੀ ਕਰਕੇ ਏਜੰਸੀਆਂ ਉਹਨਾਂ ਤੋਂ ਕਰਜ਼ੇ ਉਗਰਾਉਣ ਲੱਗੀਆਂ ਹੋਈ ਜਾਂਦੀਆਂ ਨੇ, ਤੇ ਉਹਦੇ ਏਰੀਏ ਦੇ ਵਿੱਚ ਕੁਝ ਮਾਝੇ ਦੇ ਵਿੱਚ ਵੀ ਉਹ ਨਜ਼ਰ ਆਇਆ ਹਜ਼ਾਰ ਹਜ਼ਾਰ ਔਰਤਾਂ ਜਿਹੜੀਆਂ ਨੇ ਉਹ ਲਾਕਡਾਊਨ ਦੇ ਬਾਵਜੂਦ ਨਿਕਲ ਕੇ ਆਈ ਜਾਂਦੀਆਂ ਨੇ ਸੜਕਾਂ ਤੇ। ਲੇਕਿਨ ਇਹਨਾਂ ਪੋਜੀਸ਼ਨਾਂ ਤੇ ਕਦੀ ਤੁਹਾਨੂੰ ਨਹੀਂ ਦਿਖੇ ਹੁਣ ਪਰ ਸਰ ਇਹਨਾਂ ਸਭ ਦੇ ਨਾਲ ਨਾਲ ਜਿਹੜੀ ਸਿਆਸਤ ਹੈ, ਮੈਂ ਫਿਰ ਉਸ ਸਿਆਸਤ ਵੱਲ ਆ ਰਿਹਾ, ਅਸੀਂ ਆਖਰੀ ਹਿੱਸੇ ਵੱਲ ਵੱਧ ਰਹੇ ਹਾਂ, ਉਹ ਜਿਹੜੀ ਸਿਆਸਤ ਤੀਜੇ ਮੋਰਚੇ ਲਈ ਬੈਠੀ ਹੈ ਝੰਡਾ ਕੱਢ ਕੇ, ਉਹ ਵਾਰ ਵਾਰ ਕਹਿੰਦੇ ਨਵਜੋਤ ਸਿੱਧੂ ਤੁਸੀਂ ਇੱਧਰ ਆ ਜਾਓ ਇੱਧਰ ਆ ਜਾਓ ਤੁਹਾਨੂੰ ਮੁੱਖ ਮੰਤਰੀ ਬਣਾ ਦੇਵਾਂਗੇ, ਜਿਹੜੇ ਉਹ ਵਾਰ ਵਾਰ ਸੁਪਨੇ ਨਵਜੋਤ ਸਿੱਧੂ ਨੂੰ ਦਿਖਾਉਂਦੇ ਆ, ਨਵਜੋਤ ਸਿੱਧੂ ਫਿਰ ਉਹ ਆਪਦੇ ਸੁਪਨੇ ਵੱਡੇ ਕਰਨ ਦੀ ਕੋਸ਼ਿਸ਼ ਵਿੱਚ ਫਿਰ ਇਹੋ ਜਿਹੀ ਕੋਈ ਨਾ ਕੋਈ ਚੀਜ਼ ਕਰ ਬੈਠਦੇ ਆ ਕਿ ਫਿਰ ਇੱਕ ਚਰਚਾ ਦਾ ਵਿਸ਼ਾ ਬਣ ਜਾਂਦਾ। ਮੈਨੂੰ ਇਦਾਂ ਲੱਗਦਾ ਵੀ ਨਵਜੋਤ ਸਿੰਘ ਸਿੱਧੂ ਹੋਣੀ ਕਿਸੇ ਤੀਜੇ ਮੋਰਚੇ ਦੀ ਸਿਆਸਤ ਦੇ ਵਿੱਚ ਹਲੇ ਉਹ ਕੀ ਕਰਦੇ ਨੇ, ਉਹ ਤੀਜੇ ਮੋਰਚੇ ਨੂੰ ਜਿਹੜਾ ਤੀਜੇ ਮੋਰਚੇ ਵੱਲੋਂ ਹਲਾਰੇ ਆਉਂਦੇ ਨੇ ਨਾ ਵੀ ਤੁਹਾਨੂੰ ਅਸੀਂ ਮੁੱਖ ਮੰਤਰੀ ਬਣਾ ਦਾਂਗੇ, ਔਰ ਇਹਦੇ ਨਾਲ ਸਿਰਫ ਉਹ ਆਪਣੀ ਨੈਗੋਸ਼ੀਏਟਿੰਗ ਕਪੈਸਿਟੀ ਵਧਾਉਂਦੇ ਨੇ ਜਿਹੜੀਆਂ ਮੇਨ ਪਾਰਟੀਆਂ ਨੇ ਉਹਨਾਂ ਦੇ ਨਾਲ, ਇਸ ਤੋਂ ਵੱਧ ਨਹੀਂ ਕੁਛ ਲੱਗਿਆ। ਐਸਾ ਨਹੀਂ ਲੱਗਿਆ ਵੀ ਨਵਜੋਤ ਸਿੰਘ ਸਿੱਧੂ ਕੋਈ ਬਹੁਤ ਏਡੇ ਤਿਆਗੀ ਵਿਅਕਤੀ ਹੋਣਗੇ ਵੀ ਮੈਂ ਸਾਰਾ ਕੁਛ ਛੱਡ ਕੇ ਮੈਂ ਤਾਂ ਇੱਕ ਨਵਾਂ ਬਦਲ ਪੰਜਾਬ ਦੇ ਵਿੱਚ ਸਾਰਾ ਤੁਰ ਪੈਣਾ, ਇਹ ਉਹ ਜਦ ਤੱਕ ਬਹੁਤ ਸ਼ੋਰ ਨਹੀਂ ਹੋ ਜਾਂਦੇ ਉਹਦੀ ਜਿੱਤ ਬਾਰੇ ਤੇ ਆਪਦੀ ਉਸਦੇ ਵਿੱਚ ਸਟੇਟਸ ਬਾਰੇ, ਉਦੋਂ ਤੱਕ ਉਹ ਕੋਈ ਗੈਂਬਲ ਨਹੀਂ ਕਰਦੇ। ਉਦੋਂ ਤੱਕ ਆਪਾਂ ਨੇ ਹੁਣ ਤੱਕ ਵੀ ਦੇਖਿਆ ਵੀ ਉਹ ਸਥਾਪਿਤ ਪੋਲੀਟੀਕਲ ਪਾਰਟੀਆਂ ਦੇ ਨਾਲ ਹੀ ਨੈਗੋਸ਼ੀਏਟ ਕਰਦੇ ਨੇ, ਉਹਨਾਂ ਦੀ ਸੈਂਟਰ ਲਾਈਨ ਦੀ ਲੀਡਰਸ਼ਿਪ ਜਿਹੜੀ ਹੈਗੀ ਆ ਉਹਦੇ ਵਿੱਚ ਉਹਨਾਂ ਦਾ ਮਤਲਬ ਰਹਿੰਦਾ ਵੀ ਦਖਲ ਅੰਦਾਜ਼ੀ ਚੰਗੀ ਰਹਿੰਦੀ ਹੈ, ਉਹਦੇ ਪੈਂਟ ਬਣਾਉਣ ਦੀ ਕੋਸ਼ਿਸ਼ ਕਰਦੇ ਨੇ, ਤੇ ਉਹਦੇ ਆਧਾਰ ਦੇ ਉੱਤੇ ਉਹ ਪੰਜਾਬ ਦੇ ਵਿੱਚ ਉਹਨਾਂ ਦੇ ਅੰਬੈਸਡਰ ਬਣ ਕੇ, ਚਾਹੇ ਉਹ ਰਾਹੁਲ ਗਾਂਧੀ ਦਾ ਅੰਬੈਸਡਰ ਹੋਵੇ ਚਾਹੇ ਇਸ ਤੋਂ ਪਹਿਲਾਂ ਬੀਜੇਪੀ ਦੀ ਸੈਂਟਰ ਲੀਡਰਸ਼ਿਪ ਦਾ ਸੀ, ਉਹ ਅਸਲ ਦੇ ਵਿੱਚ ਇਸੇ ਰੂਪ ਦੇ ਵਿੱਚ ਪੰਜਾਬ ਦੀ ਪੋਲੀਟਿਕਸ ਦੇ ਵਿੱਚ ਐਂਟਰੀ ਕਰਨਾ ਚਾਹੁੰਦੇ ਨੇ, ਤੇ ਸਾਨੂੰ ਇਹ ਲੱਗਦਾ ਵੀ ਜੋ ਉਹਨਾਂ ਦੀ ਲੋਕ ਮੁੱਦਿਆਂ ਦੇ ਉੱਤੇ ਪਕੜ ਹੈ ਉਹਦੇ ਚੋਂ ਉਹ ਕਰ ਵੀ ਇਹੀ ਸਕਦਾ, ਉਹਨਾਂ ਦੀ ਇਸ ਤੋਂ ਜ਼ਿਆਦਾ ਉਮੀਦ ਵੀ ਨਹੀਂ ਉਹਨਾਂ ਤੋਂ ਕੀਤੀ ਜਾ ਸਕਦੀ ਵੀ ਉਹ ਚਾਹੁੰਦੇ ਨੇ ਵੀ ਇੱਕ ਵੱਡਾ ਬ੍ਰਾਂਡ ਨੇਮ ਬਣੇ ਉਸ ਬ੍ਰਾਂਡ ਨੇਮ ਦੀ ਪੰਜਾਬ 'ਚ ਫਰੈਂਚਾਈਜ਼ੀ ਮੇਰੇ ਕੋਲ ਹੋਵੇ। ਚਲੋ ਬਹੁਤ ਧੰਨਵਾਦ ਕਮਲਜੀਤ, ਵੈਸੇ ਇੱਕ ਕਾਲਰ ਹੋਰ ਵੀ ਆ ਗਿਆ ਸੀ, ਆਮ ਆਦਮੀ ਪਾਰਟੀ ਵਾਲੇ। ਚਲੋ ਠੀਕ ਹੈ ਕਮਲਜੀਤ, ਬਹੁਤ ਬਹੁਤ ਧੰਨਵਾਦ ਤੁਹਾਡਾ ਇੰਨੇ ਇੰਪੋਰਟੈਂਟ ਪੁਆਇੰਟ ਸ਼ੇਅਰ ਕਰਨ ਦੇ ਨਾਲ। ਕਮਲਜੀਤ ਸਿੰਘ ਪੋਲੀਟੀਕਲ ਐਕਟੀਵਿਸਟ ਨੇ, ਅਕਸਰ ਇਹਨਾਂ ਨੂੰ ਅਸੀਂ ਲੋਕ ਮੁੱਦੇ ਚੱਕਦੇ ਦੇਖਦੇ ਰਹਿੰਦੇ ਹਾਂ। ਬਹੁਤ ਧੰਨਵਾਦ ਕਮਲਜੀਤ, ਮਾਫ਼ ਕਰਨਾ, ਕਾਲਰਸ ਹੋਰ ਵੀ ਬਹੁਤ ਆ ਰਹੇ ਹੈ ਅਤੇ ਮਾਫ਼ੀ ਤੁਹਾਡੇ ਤੋਂ ਮੰਗਦੇ ਹਾਂ ਕਿ ਅਸੀਂ ਹੋਰ ਕਾਲਸ ਨਹੀਂ ਲੈ ਸਕਦੇ, ਸਮਾਂ ਅਜਾਜ਼ਤ ਨਹੀਂ ਦੇ ਰਿਹਾ। ਪਰ ਕਮਲਜੀਤ ਖਰਾ ਨੇ ਜਿਸ ਤਰੀਕੇ ਨਾਲ ਗੱਲ ਕੀਤੀ ਹੈ ਕਿ ਕੈਲਕੂਲੇਟਿਵ ਪੋਲੀਟਿਕਸ ਕਰਦੇ ਆ ਨਵਜੋਤ ਸਿੱਧੂ, ਜਿਹੜੇ ਪੰਜਾਬ ਦੇ ਹੋਰ ਮੁੱਦੇ ਹੈਗੇ ਆ ਉਹਨਾਂ ਬਾਰੇ ਉਹ ਘੱਟ ਬੋਲਦੇ ਪਏ ਆ, ਕਿਉਂਕਿ ਉਹ ਸੋਚਦੇ ਪਏ ਆ ਕਿ ਮੈਂ ਆਪਦੇ ਆਪ ਨੂੰ ਬ੍ਰਾਂਡ ਬਣਾ ਲਵਾਂ। ਇਹ ਕਮਲਜੀਤ ਦੀ ਅਸੈਸਮੈਂਟ ਆ। ਜਿਹੜੇ ਦਰਸ਼ਕ ਆ ਸਾਨੂੰ ਕਾਲਸ ਕਰਦੇ ਆ ਉਹ ਉਹਨਾਂ ਨੇ ਆਪਦੇ ਵੱਖਰਾ ਨਜ਼ਰੀਆ ਪੇਸ਼ ਕੀਤਾ, ਉਹਨਾਂ ਨੇ ਕਿਹਾ ਕਿ ਨਵਜੋਤ ਸਿੱਧੂ ਨੂੰ ਵਿਚਾਰਿਆ ਜਾਣਾ ਚਾਹੀਦਾ, ਨਵਜੋਤ ਸਿੱਧੂ ਨੂੰ ਅੱਗੇ ਲਿਆਉਣਾ ਚਾਹੀਦਾ, ਉਹਨਾਂ ਦਾ ਆਪਦਾ ਵਿਚਾਰ ਹੈਗਾ। ਪਰ ਕੁੱਲ ਮਿਲਾ ਕੇ ਇਸ ਡਿਬੇਟ ਤੋਂ ਸਮਝ ਆਇਆ ਕਿ ਇਹ ਚਿਹਰਿਆਂ ਦੀ ਪੋਲੀਟਿਕਸ ਦੇ ਵਿੱਚ ਤੁਹਾਨੂੰ ਸਾਨੂੰ ਉਲਝਾਇਆ ਜਾ ਰਿਹਾ। ਪੰਜਾਬ ਨੂੰ ਜਦੋਂ ਹਾਸਲ ਹੋਵੇਗਾ, ਪੰਜਾਬ ਦੇ ਮੁੱਦੇ ਜਦੋਂ ਐਡਰੈਸ ਕੀਤੇ ਜਾਣਗੇ, ਅਸੀਂ ਉਦੋਂ ਮੰਨਾਂਗੇ ਇਹਨਾਂ ਚਿਹਰਿਆਂ ਨੂੰ, ਅਤੇ ਜਦੋਂ ਇਹ ਚਿਹਰੇ ਪੰਜਾਬ ਦੇ ਹੱਕਾਂ ਦੇ ਲਈ ਲੜਦੇ ਨਜ਼ਰ ਆਉਣਗੇ ਉਦੋਂ ਅਸੀਂ ਇਹਨਾਂ ਚਿਹਰਿਆਂ ਦੀ ਸਿਆਸਤ ਦੇ ਨਾਲ ਆਪਦੇ ਆਪ ਨੂੰ ਖੜ੍ਹਾ ਕਰ ਲਵਾਂਗੇ। ਪਰ ਮੁੱਦਾ ਪੰਜਾਬ ਦਾ, ਜਦੋਂ ਕੋਈ ਮੇਰੇ ਪੰਜਾਬ ਦੀ, ਸਾਡੇ ਪੰਜਾਬ ਦੀ, ਆਪਣੇ ਪੰਜਾਬ ਦੀ ਗੱਲ ਨਹੀਂ ਕਰੇਗਾ ਉਦੋਂ ਮੈਂ ਚਿਹਰਿਆਂ ਦੀ ਸਿਆਸਤ ਦੇ ਨਾਲ ਨਹੀਂ ਖੜ੍ਹਾ ਹੋਵਾਂਗਾ। ਬਹੁਤ ਧੰਨਵਾਦ।